दोस्तों सत श्री अकाल, नमस्ते, सलाम। अज असीं मुरझांदे फुल्लां दी महक कहानी दा तीजा पार्ट सुनदे आं। अज पूरा साल हो गया सी अमृत नूं करोंगिआं, उसका कोई पता नहीं लग्या सी। वो तो रिश्तेदार भी हुण तो रिश्तेदार भी कहण लग गए सन कि अमृत दे नाम का पाठ करा के उसका भोग पा दिता जाए। वो कहिंदे सन कि पंजाब दीआं सारीआं जेलां विच पता कर लिया है अते अखबार भी रोज़ पढ़दे हाँ, पर किते भी उसका नाम थे नहीं आउंदा। पर इस गल नूं अमृत दे मापे अते किरण मन्नण नूं तैयार नहीं सन। वो अज भी अमृत की उडीक कर रहे सन। किरण दे मम्मी पापा भी थोड़ी थोड़ी देर बाद गेड़ा मारदे रहिंदे सन। एक वारी किरण भी अपने सस सहुरे नूं नाल लै के पेकी गेड़ा मार आई सी। पिंड दे बहुत लोग उस नूं मिलन वास्ते आए सन। अमृत नूं गया एक साल पूरा होण ते भी किरण उसे रीत नूं निभाउंदी तुरी आ रही सी। वह रोज़ बगीची विच्चों फुल तोड़ के लिआउंदी, रोज़ बिस्तरे की चादर बदलदी अते चादर उत्ते फुल अते फुल्लां दीआं पत्तियां खिलार दिंदी। वह रोज़ तैयार हुंदी अते बिजली का लैंप बुझा के सरों के तेल का दीवा जगा दिंदी अते फिर वो धरती उत्ते आसन ला के सौं जांदी। उसने 6 महीनों तक तो आम वांग रोटी टुक खाधा सी, पर फिर उसनूं खाना ओपरा जिहा लगन लग गया सी अते वो नाम मात्र ही रोटी पानी खाण पीण लग गई सी। हुण वो काफ़ी कमज़ोर जी हो गई सी अते उस दी चढ़दी जवानी वाले कपड़े हुण 6 महीनों विच ही झले जे लगन लग पए सन। उन्हां दे घरे पिंड दीआं औरतां आउंदीआं सन। उन्हां दे घरे पिंड दीआं औरतां आउंदीआं तां सन, पर किरण दी सस उन्हां नूं आप ही गल्लां बातां करके तोर दिंदी सी। वो नहीं चाहुंदी सी कि कोई किरण कोले बैठ के अमृत दीआं गल्लां करे अते किरण निराश ते दुखी हो जाए। उन्हां दे पिंड विच 10-12 घर पंडतां दे सन। पंडतां दे एक परिवार दा किरण दे घरे काफ़ी आउणा जाणा सी। उस पंडत दे परिवार दी शारदा नाम दी एक कुड़ी सी जो अजकल किरण कोले बहुत आउंदी जांदी सी। वो सुभा दी काफ़ी खुली डुली सी ते कुछ खुश मिजाज भी सी। किरण कोले बैठ के वो हासे मजाक वाली कोई ना कोई गल करदी ही रहिंदी सी। शायद इस करके ही किरण दे सस सहुरा नूं शारदा दा आउणा बुरा नहीं लगदा सी कि चलो इसे बहाने साडी धी थोड़ा हस तां लैंदी है ना। शारदा दा विआह होए नूं 1.5 साल हो गया सी, पर उसदे घर वाला फौज विच भर्ती सी। शारदा दा विआह होए नूं 1.5 साल हो गया सी अते उसदे घर वाला फौज विच भर्ती सी। वो 1.5 साल विच 3-4 वारी छुट्टी आ गया सी। अजकल शारदा पेके घर विच ही रहिंदी सी। शारदा दीआं सदरां अजे कुआरियां सन, उसनूं अजे कोई निक्का न्याणा नहीं होया सी। वो सुभा दी थोड़ी चंचल सी अते पेके घर विच वैसे भी कुड़ियां नूं कोई रोक टोक नहीं हुंदी। कदे कदे उसदा मन बेकाबू जिहा हो जांदा सी
ਅਤੇ ਆਪ ਮੁਹਾਰੇ ਹੀ ਇੱਧਰ ਉੱਧਰ ਭੱਜਣ ਲੱਗ ਜਾਂਦਾ ਸੀ। ਉਸਦੇ ਅਰਮਾਨ ਉਸਦੇ ਸੀਨੇ ਵਿੱਚੋਂ ਕਰਵਟਾਂ ਲੈਣ ਲੱਗ ਜਾਂਦੇ ਸਨ। ਕਦੇ ਕਦੇ ਉਸਨੂੰ ਕਿਸੇ ਦੀ ਸਾਥ ਦੀ ਜ਼ਰੂਰਤ ਮਹਿਸੂਸ ਹੋਣ ਲੱਗ ਜਾਂਦੀ ਸੀ। ਰਾਤ ਨੂੰ ਸੌਣ ਲੱਗਿਆਂ ਉਸਦੇ ਖਿਆਲ ਉਸਦੇ ਤਨ ਨੂੰ ਛੱਡ ਕੇ ਆਪਣੀ ਪਿਆਸ ਬੁਝਾਉਣ ਵਾਸਤੇ ਸੁਪਨਿਆਂ ਦੇ ਰੂਪ ਵਿੱਚ ਕਿਸੇ ਅਣਜਾਣੀ ਜਿਹੀ ਖੋਜ ਵਿੱਚ ਉੱਡ ਜਾਂਦੇ ਸਨ। ਫੌਜੀ ਲੋਕ ਸੁਭਾਅ ਦੇ ਥੋੜ੍ਹੇ ਖੁੱਲ੍ਹੇ ਜਿਹੇ ਹੁੰਦੇ ਹਨ ਅਤੇ ਸੰਜੀਦਾ ਵੀ ਹੁੰਦੇ ਨੇ। ਉਸਨੇ ਇੱਕ ਦਿਨ ਮਜ਼ਾਕ ਵਿੱਚ ਹੀ ਸ਼ਾਰਦਾ ਨੂੰ ਕਹਿ ਦਿੱਤਾ ਸੀ, ਸ਼ਾਰਦਾ ਮੈਂ ਦੇਸ਼ ਦੀਆਂ ਸਰਹੱਦਾਂ ਉੱਤੇ ਰਹਿੰਦਾ, ਕਦੇ ਕਦੇ ਮੰਗਿਆਂ ਵੀ ਛੁੱਟੀ ਨਹੀਂ ਮਿਲਦੀ, ਮੈਂ ਤੈਨੂੰ ਬਹੁਤ ਜਲਦੀ ਨਹੀਂ ਮਿਲ ਸਕਦਾ, ਬਸ ਆਹੀ ਆ ਮਹੀਨੇ ਡੇਢ ਮਹੀਨੇ ਦੀਆਂ ਛੁੱਟੀਆਂ ਦਾ ਆਨੰਦ। ਜ਼ਿੰਦਗੀ ਦਾ ਪੂਰਾ ਆਨੰਦ ਤਾਂ ਪੈਨਸ਼ਨ ਤੋਂ ਬਾਅਦ ਹੀ ਮਾਣ ਸਕਾਂਗੇ, ਪਰ ਪੈਨਸ਼ਨੀ ਹੋਣ ਵਿੱਚ ਤਾਂ ਹਾਲੇ ਬਹੁਤ ਸਾਲ ਪਏ ਹਨ, ਫਿਰ ਵੀ ਪਤਾ ਨਹੀਂ, ਬਾਰਡਰ ਦੇ ਹਾਲਾਤ ਹਰ ਵਕਤ ਖਤਰਨਾਕ ਜਿਹੇ ਬਣੇ ਰਹਿੰਦੇ ਹਨ। ਪਾਕਿਸਤਾਨੀ ਘੁਸਪੈਠੀਏ ਕਦੇ ਕਦਾਈ ਭਾਰਤ ਵਿੱਚ ਘੁਸਪੈਠ ਕਰਦੇ ਹੀ ਰਹਿੰਦੇ ਹਨ। ਘੁਸਪੈਠੀਆਂ ਨੂੰ ਭਾਰਤ ਵਿੱਚ ਵਾੜਨ ਵਾਸਤੇ ਪਾਕਿਸਤਾਨੀ ਫੌਜ ਫਾਇਰਿੰਗ ਕਰਦੀ ਹੀ ਰਹਿੰਦੀ ਆ। ਉਸ ਫਾਇਰਿੰਗ ਵਿੱਚ ਕਦੇ ਕਦੇ ਸਾਡੇ ਜਵਾਨ ਵੀ ਮਾਰੇ ਜਾਂਦੇ ਹਨ। ਰੱਬ ਨਾ ਕਰੇ ਜੇ ਕਦੇ ਮੇਰੇ ਨਾਲ ਵੀ ਇਸ ਤਰ੍ਹਾਂ ਹੋ ਗਿਆ ਤਾਂ ਤੂੰ ਆਪਣੇ ਜੀਵਨ ਦਾ ਰਸਤਾ ਚੁਣ ਲਈ, ਨਹੀਂ ਤਾਂ ਮੇਰੇ ਮਾਂ ਬਾਪ ਦੀ ਸੇਵਾ ਜ਼ਰੂਰ ਕਰੀ। ਜੇ ਕਿਤੇ ਤੇਰਾ ਮਨ ਤੇਰੇ ਵਸ ਵਿੱਚ ਨਾ ਰਹੇ ਤਾਂ ਤੂੰ ਪਿੰਡ ਦੇ ਕਿਸੇ ਵੀ ਬੰਦੇ ਦਾ ਸੰਗ ਨਾ ਕਰੀ। ਇਸ ਤਰ੍ਹਾਂ ਤੇਰੀ ਅਤੇ ਘਰ ਦੀ ਬਦਨਾਮੀ ਹੋ ਜਾਵੇਗੀ। ਇਹੋ ਜਿਹੀਆਂ ਗੱਲਾਂ ਨੂੰ ਪਿੰਡ ਦਾ ਬੰਦਾ ਕਦੇ ਵੀ ਛੁਪਾ ਕੇ ਨਹੀਂ ਰੱਖ ਸਕਦਾ। ਤੂੰ ਉਹੋ ਜਿਹੇ ਬੰਦੇ ਨਾਲ ਸੰਬੰਧ ਜੋੜੀ ਜੋ ਪਿੰਡ ਦਾ ਨਾਂ ਹੋਵੇ ਅਤੇ ਰੋਜ਼ੀ ਰੋਟੀ ਦੀ ਭਾਲ ਵਿੱਚ ਇੱਥੇ ਆ ਕੇ ਰਹਿ ਰਿਹਾ ਹੋਵੇ। ਪਤਾ ਨਹੀਂ ਇੰਨੀਆਂ ਸਾਰੀਆਂ ਗੱਲਾਂ ਸ਼ਾਰਦਾ ਦੇ ਘਰ ਵਾਲੇ ਨੇ ਮਜ਼ਾਕ ਵਿੱਚ ਆਖੀਆਂ ਸਨ ਜਾਂ ਸੰਜੀਦਾ ਹੋ ਕੇ ਆਖੀਆਂ ਸਨ, ਇਹ ਤਾਂ ਉਹੀ ਜਾਣਦਾ ਹੈ। ਪਰ ਇਹਨਾਂ ਗੱਲਾਂ ਦਾ ਸ਼ਾਰਦਾ ਨੂੰ ਬਹੁਤ ਗੁੱਸਾ ਆਇਆ ਸੀ। ਉਹ ਆਪਣੇ ਪਤੀ ਵੱਲੋਂ ਮਿਲੇ ਅਵਿਸ਼ਵਾਸੀ ਖਿਆਲਾਂ ਦੇ ਨੇ ਸ਼ਾਰਦਾ ਨੂੰ ਦੁਖੀ ਕਰ ਦਿੱਤਾ ਸੀ ਅਤੇ ਰੋਣ ਲੱਗ ਗਈ ਸੀ। ਉਹ ਪੂਰਾ ਦਿਨ ਆਪਣੇ ਪਤੀ ਨਾਲ ਬੋਲੀ ਨਹੀਂ ਸੀ, ਪਰ ਸ਼ਾਮ ਹੁੰਦਿਆਂ ਹੀ ਉਸਦਾ ਮਨ ਢੈਲਾ ਜਿਹਾ ਪੈ ਗਿਆ ਸੀ ਅਤੇ ਉਹ ਆਪਣੇ ਪਤੀ ਦੀਆਂ ਬਾਹਾਂ ਵਿੱਚ ਗਵਾਚ ਜੀ ਗਈ ਸੀ। ਕੁਝ ਉਸਦੇ ਘਰ ਵਾਲੇ ਨੇ ਵੀ ਸ਼ਾਰਦਾ ਦੇ ਬਹੁਤ ਤਰਲੇ ਕੀਤੇ ਸਨ ਅਤੇ ਸਾਰਾ ਦਿਨ ਆਪਣੇ ਬੋਲਾਂ ਦੀ ਮਾਫ਼ੀ ਮੰਗਦਾ ਰਿਹਾ ਸੀ। ਅੱਜ ਕੱਲ੍ਹ ਬਹੁਤ ਦੇਰ ਹੋ ਗਈ ਸੀ, ਅਜੇ ਤੱਕ ਸ਼ਾਰਦਾ ਦਾ ਪਤੀ ਛੁੱਟੀ 'ਤੇ ਨਹੀਂ ਆਇਆ ਸੀ। ਉਸਦੇ ਬੇਕਾਬੂ ਮਨ ਵਿੱਚ ਅੱਜ ਕੱਲ੍ਹ ਉਸਦੇ ਪਤੀ ਦੀਆਂ ਉਹੀ ਪੁਰਾਣੀਆਂ ਗੱਲਾਂ ਘੁੰਮ ਰਹੀਆਂ ਸਨ ਜਿਨ੍ਹਾਂ ਨੂੰ ਸੁਣ ਕੇ ਕਦੇ ਉਸਦਾ ਉਸਨੇ ਗੁੱਸਾ ਕੀਤਾ ਸੀ ਅਤੇ ਜਾਰੋ ਜਾਰ ਵੀ ਰੋਈ ਸੀ।
ਸੌਣ ਦਾ ਮਹੀਨਾ ਸੀ। ਪੱਛੋਂ ਦੀਆਂ ਕਣੀਆਂ ਅਤੇ ਪੱਛੋਂ ਦੀ ਵਗਦੀ ਠੰਡੀ ਹਵਾ ਉਸਦੇ ਮਨ ਨੂੰ ਚੁਰਾ ਕੇ ਲੈ ਜਾਂਦੀ ਸੀ। ਇਹ ਸੁਹਾਵਣੀ ਰੁੱਤ ਉਸ ਨੂੰ ਬੱਦਲਾਂ ਤੋਂ ਉਸ ਪਾਰ ਜਾਣ ਲਈ ਮਜਬੂਰ ਕਰ ਦਿੰਦੀ ਸੀ। ਇਹ ਸੁਹਾਵਣੀ ਰੁੱਤ ਉਸ ਨੂੰ ਬੱਦਲਾਂ ਤੋਂ ਉਸ ਪਾਰ ਜਾਣ ਲਈ ਮਜਬੂਰ ਕਰ ਰਹੀ ਸੀ। ਸ਼ਾਰਦਾ ਰੋਜ਼ ਸਵੇਰੇ ਸ਼ਾਮ ਨੂੰ ਘਰ ਦੀ ਛੱਤ ਉੱਤੇ ਖੜ੍ਹੇ ਹੋ ਕੇ ਠੰਡੀ ਰੁੱਤ ਦਾ ਨਜ਼ਾਰਾ ਲੈਂਦੀ ਅਤੇ ਦੂਰ ਤੱਕ ਆਪਣੀ ਨਜ਼ਰ ਨੂੰ ਦੌੜਾ ਕੇ ਹਰੇ ਭਰੇ ਖੇਤਾਂ ਦਾ ਆਨੰਦ ਮਾਣਦੀ ਸੀ। ਇੱਕ ਦਿਨ ਉਸਨੇ ਦੇਖਿਆ ਕਿ ਉਹਨਾਂ ਦੇ ਮੰਦਰ ਦਾ ਪੁਜਾਰੀ ਮੰਦਰ ਵਿੱਚੋਂ ਬਾਹਰ ਨਿਕਲ ਕੇ ਹੱਥ ਵਿੱਚ ਲੋਟਾ ਫੜੀ ਖੇਤਾਂ ਵੱਲ ਜਾ ਰਿਹਾ। ਪੁਜਾਰੀ 35 ਸਾਲ ਦੀ ਉਮਰ ਦਾ ਜਵਾਨ ਸੀ। ਪਿੰਡ ਦਾ ਚੰਗਾ ਚੋਕਾ ਖਾ ਕੇ ਚੰਗਾ ਸੋਹਣਾ ਜੁੱਸੇ ਵਾਲਾ ਸਰੀਰ ਬਣਿਆ ਹੋਇਆ ਸੀ ਅਤੇ ਰੰਗ ਵੀ ਸਾਫ਼ ਸੁਥਰਾ ਸੀ। ਹੁਣ ਸ਼ਾਰਦਾ ਰੋਜ਼ ਹੀ ਉਸ ਪੁਜਾਰੀ ਨੂੰ ਸ਼ਾਮਾਂ ਵੇਲੇ ਖੇਤਾਂ ਵੱਲ ਜਾਂਦਿਆਂ ਹੋਇਆਂ ਦੇਖਦੀ ਸੀ। ਸ਼ਾਇਦ ਪੁਜਾਰੀ ਜੀ ਰੋਜ਼ ਹੀ ਇਸ ਵੇਲੇ ਖੇਤਾਂ ਵੱਲ ਜੰਗਲ ਪਾਣੀ ਜਾਂਦੇ ਹੋਣਗੇ। ਅੱਜ ਕੱਲ੍ਹ ਸ਼ਾਰਦਾ ਮੰਦਰ ਵੀ ਰੋਜ਼ ਹੀ ਜਾਣ ਲੱਗ ਪਈ ਸੀ, ਰੋਜ਼ ਹੀ ਮੰਦਰ ਜਾ ਕੇ ਮੱਥਾ ਟੇਕਣ ਲੱਗ ਪਈ ਸੀ ਅਤੇ ਚੋਰੀ ਚੋਰੀ ਅੱਖ ਨਾਲ ਉਹ ਪੁਜਾਰੀ ਨੂੰ ਵੀ ਦੇਖ ਲੈਂਦੀ ਸੀ। ਹੁਣ ਸ਼ਾਰਦਾ ਨੂੰ ਆਪਣੇ ਪਤੀ ਦੀ ਇਹ ਗੱਲ ਰਹਿ ਰਹਿ ਕੇ ਯਾਦ ਆਉਂਦੀ ਸੀ, ਤੂੰ ਉਹੋ ਜਿਹੇ ਬੰਦੇ ਨਾਲ ਸੰਬੰਧ ਜੋੜੀ ਜੋ ਪਿੰਡ ਦਾ ਨਾਂ ਹੋਵੇ ਅਤੇ ਇੱਥੇ ਰੋਜ਼ੀ ਰੋਟੀ ਦੀ ਭਾਲ ਵਿੱਚ ਆ ਕੇ ਰਹਿ ਰਿਹਾ ਹੋਵੇ। ਇੱਕ ਦਿਨ ਜਦੋਂ ਸ਼ਾਮਾਂ ਵੇਲੇ ਪੰਡਿਤ ਜੀ ਹਰ ਰੋਜ਼ ਵਾਂਗ ਖੇਤਾਂ ਵਿੱਚ ਜੰਗਲ ਪਾਣੀ ਜਾਣ ਲੱਗੇ ਤਾਂ ਸ਼ਾਰਦਾ ਨੇ ਪੰਡਿਤ ਦੇ ਮਗਰ ਜਾਣ ਦਾ ਮਨ ਬਣਾ ਲਿਆ। ਅੱਜ ਉਹ ਆਪਣਾ ਮਨ ਹਾਰ ਗਈ ਸੀ ਅਤੇ ਆਪਣਾ ਧਰਮ ਹਾਰਨ ਵਾਸਤੇ ਤਿਆਰ ਹੋ ਗਈ ਸੀ। ਪੰਡਿਤ ਜੀ ਖੇਤਾਂ ਦੀ ਪੱਗ ਡੰਡੀ ਉੱਤੇ ਖੇਤਾਂ ਵੱਲ ਨੂੰ ਜਾ ਰਹੇ ਸਨ ਅਤੇ ਸ਼ਾਰਦਾ ਵੀ ਜਲਦੀ ਨਾਲ ਕੋਠੇ ਦੀ ਛੱਤ ਤੋਂ ਉਤਰ ਕੇ ਖੇਤਾਂ ਵੱਲ ਨੂੰ ਹੋ ਤੁਰੀ। ਸ਼ਾਰਦਾ ਪਿੰਡ ਦੀ ਕੁੜੀ ਸੀ, ਬਾਹਰ ਅੰਦਰ ਜਾਣ ਉੱਤੇ ਉਸਨੂੰ ਕੋਈ ਰੋਕ ਟੋਕ ਨਹੀਂ ਸੀ। ਸ਼ਾਰਦਾ ਪੰਡਿਤ ਜੀ ਦੀ ਪੈੜ ਨੱਪਦੀ ਹੋਈ ਉਸੇ ਪੱਗ ਡੰਡੀ ਉੱਤੇ ਆ ਗਈ ਜਿਹੜੀ ਉੱਤੇ ਪੰਡਿਤ ਜੀ ਗਏ ਸਨ। ਅੱਗੇ ਜਾ ਕੇ ਸ਼ਾਰਦਾ ਨੇ ਦੇਖਿਆ ਕਿ ਪੰਡਿਤ ਜੀ ਪੱਗ ਡੰਡੀ ਦੇ ਵਿਚਾਲੇ ਪੈਰਾਂ ਭਾਰ ਬੈਠੇ ਹਨ ਅਤੇ ਉਹਨਾਂ ਨੇ ਆਪਣਾ ਸਿਰ ਆਪਣੇ ਦੋਹਾਂ ਹੱਥਾਂ ਵਿੱਚ ਫੜਿਆ ਹੋਇਆ ਹੈ। ਸ਼ਾਰਦਾ ਚੱਕਵੇਂ ਪੈਰੀ ਪੰਡਿਤ ਜੀ ਕੋਲ ਗਈ ਤਾਂ ਉਸਨੇ ਦੇਖਿਆ ਕਿ ਪੰਡਿਤ ਜੀ ਰੋ ਰਹੇ ਹਨ। ਸ਼ਾਰਦਾ ਨੇ ਕਾਹਲੀ ਨਾਲ ਅਤੇ ਕੰਬਦੇ ਜਿਹੇ ਬੁੱਲਾਂ ਨਾਲ ਪੁੱਛਿਆ, ਪੰਡਿਤ ਜੀ ਕੀ ਹੋ ਗਿਆ, ਤੁਸੀਂ ਰੋਈ ਕਿਉਂ ਜਾਂਦੇ ਹੋ? ਪੰਡਿਤ ਜੀ ਨੇ ਕਿਹਾ, ਕੀ ਦੱਸਾਂ ਬੱਚੀ, ਬਾਤ ਹੀ ਕੁਛ ਐਸੀ ਹੈ, ਮੇਰਾ ਇਹ ਮਿੱਟੀ ਦਾ ਲੋਟਾ ਟੁੱਟ ਗਿਆ ਹੈ, ਇਸ ਕਰਕੇ ਰੋ ਰਿਹਾ ਹਾਂ। ਸ਼ਾਰਦਾ ਨੇ ਕਿਹਾ, ਪੰਡਿਤ ਜੀ ਇਸ ਵਿੱਚ ਰੋਣ ਵਾਲੀ ਕਿਹੜੀ ਗੱਲ ਹੈ, ਲੋਟਾ ਹੋਰ ਨਵਾਂ ਲੈ ਲਓ। ਇਸ ਮਿੱਟੀ ਦੇ ਲੋਟੇ ਵਾਸਤੇ ਬੱਚਿਆਂ ਵਾਂਗ ਕਿਉਂ ਰੋਈ ਜਾਂਦੇ ਹੋ? ਪੰਡਿਤ ਜੀ ਨੇ ਕਿਹਾ, ਨਹੀਂ ਬੇਟਾ ਐਸੀ ਬਾਤ ਨਹੀਂ ਹੈ, ਲੋਟਾ ਤਾਂ ਮੈਂ ਨਵਾਂ ਵੀ ਲੈ ਲਵਾਂਗਾ ਪਰ ਇਸ ਵਿੱਚ ਇੱਜ਼ਤ ਦਾ ਸਵਾਲ ਹੈ।
ਕਿੰਨੇ ਹੀ ਸਾਲਾਂ ਤੋਂ ਮੈਂ ਇਸੇ ਲੋਟੇ ਨੂੰ ਜੰਗਲ ਪਾਣੀ ਜਾਣ ਵਾਸਤੇ ਇਸਤੇਮਾਲ ਕਰ ਰਿਹਾ ਹਾਂ। ਇਸ ਲੋਟੇ ਨੇ ਮੇਰੀ ਇੱਜ਼ਤ ਵਾਲੇ ਮੇਰੇ ਸਾਰੇ ਅੰਗ ਵੇਖੇ ਹਨ। ਇਹ ਮੇਰੀ ਇੱਜ਼ਤ ਦਾ ਸਾਥੀ ਸੀ, ਇਹ ਮੇਰੀ ਇੱਜ਼ਤ ਦਾ ਸਾਂਝੀਵਾਲ ਸੀ। ਹੁਣ ਹੋਰ ਨਵਾਂ ਲੋਟਾ ਲਵਾਂਗਾ ਅਤੇ ਉਸਨੂੰ ਫਿਰ ਆਪਣੀ ਇੱਜ਼ਤ ਵਾਲੇ ਅੰਗ ਦਿਖਾਉਣੇ ਪੈਣਗੇ। ਹੁਣ ਹੋਰ ਕਿਸੇ ਨੂੰ ਆਪਣਾ ਨੰਗੇਜ ਦਿਖਾਵਾਂਗਾ। ਬਸ ਇਸੀ ਗੱਲ ਦਾ ਰੋਣਾ ਹੈ। ਸ਼ਾਰਦਾ, ਪੰਡਿਤ ਜੀ ਦੀਆਂ ਗੱਲਾਂ ਸੁਣ ਕੇ ਸਿਰ ਤੋਂ ਪੈਰਾਂ ਤੱਕ ਕੰਬ ਗਈ ਅਤੇ ਦਬਵੇਂ ਜੇ ਪੈਰੀ ਆਪਣੇ ਘਰ ਨੂੰ ਵਾਪਸ ਮੁੜ ਆਈ। ਉਹ ਰਸਤੇ ਵਿੱਚ ਤੁਰੀ ਜਾਂਦੀ ਆਪਣੇ ਆਪ ਨੂੰ ਲਾਹਣਤਾਂ ਪਾ ਰਹੀ ਸੀ। ਉਸਦਾ ਮਨ ਵਾਰ ਵਾਰ ਉਸਨੂੰ ਤ੍ਰਿਕਾਰਾਂ ਪਾ ਰਿਹਾ ਸੀ। ਹੇ ਪਾਪਣ ਅਤੇ ਬੇਵਿਚਾਰਨ ਸ਼ਾਰਦਾ, ਤੂੰ ਇਹ ਕੀ ਕਰਨ ਲੱਗੀ ਸੀ? ਹੇ ਸੁਦੈਣੇ, ਤੂੰ ਆਪਣੇ ਪਤੀ ਬਾਰੇ ਇੱਕ ਪਲ ਵੀ ਨਾ ਸੋਚਿਆ। ਤੈਨੂੰ ਵਿਕਾਰ ਦੇ ਵੱਸ ਹੋ ਕੇ ਆਪਣਾ ਪਤੀ ਧਰਮ ਅਤੇ ਇਸਤਰੀ ਧਰਮ ਕਿਵੇਂ ਭੁੱਲ ਗਿਆ? ਪੰਡਿਤ ਜੀ ਇੱਕ ਪੁਰਸ਼ ਹੋ ਕੇ ਵੀ ਇੱਕ ਮਿੱਟੀ ਦੇ ਭਾਂਡੇ ਨੂੰ ਆਪਣਾ ਨੰਗੇਜ ਦਿਖਾਉਣ ਵਿੱਚ ਆਪਣਾ ਧਰਮ ਸਮਝੀ ਬੈਠੇ ਹਨ ਅਤੇ ਹੁਣ ਉਹ ਮਿੱਟੀ ਦਾ ਇੱਕ ਠੂਠਾ ਟੁੱਟ ਜਾਣ ਕਰਕੇ ਅਤੇ ਦੂਜੇ ਮਿੱਟੀ ਦੇ ਠੂਠੇ ਨੂੰ ਜੰਗਲ ਪਾਣੀ ਜਾਣ ਵੇਲੇ ਆਪਣੇ ਸਾਹਮਣੇ ਰੱਖਣ ਤੋਂ ਸ਼ਰਮ ਮਹਿਸੂਸ ਕਰ ਰਹੇ ਹਨ ਅਤੇ ਰੋ ਰਹੇ ਹਨ। ਤੇਰਾ ਪਤੀ ਤਾਂ ਹਾਲੀ ਜਿਉਂਦਾ ਸੀ ਅਤੇ ਤੂੰ ਫਿਰ ਵੀ ਇੱਕ ਦੂਜੇ ਮਰਦ ਅੱਗੇ ਆਪਣੀ ਇੱਜ਼ਤ ਦੇ ਪਰਦੇ ਚੁੱਕਣ ਲੱਗੀ ਸੀ। ਤੇਰੇ ਨਾਲੋਂ ਤਾਂ ਪੰਡਿਤ ਹੀ ਚੰਗਾ ਜੋ ਮਿੱਟੀ ਦੇ ਠੂਠੇ ਵਿੱਚ ਹੀ ਆਪਣਾ ਧਰਮ ਨਿਭਾ ਰਿਹਾ ਹੈ। ਤੇਰੇ ਕੋਲੇ ਤਾਂ ਪਤੀ ਹੁੰਦਿਆਂ ਹੋਇਆਂ ਵੀ ਧਰਮ ਨਹੀਂ ਨਿਭਾਇਆ ਗਿਆ ਲੱਖ ਲਾਣਤ ਹੈ ਤੈਨੂੰ ਸ਼ਾਰਦਾ। ਇਸ ਤਰ੍ਹਾਂ ਦੀਆਂ ਗਿੱਟੀਆਂ ਗਿਣਦੀ ਹੋਈ ਅਤੇ ਆਪਣੇ ਆਪ ਨੂੰ ਲਾਣਤਾਂ ਪਾਉਂਦੀ ਹੋਈ ਸ਼ਾਰਦਾ ਆਪਣੇ ਥਿਰਕਦੇ ਜਿਹੇ ਪੈਰਾਂ ਨਾਲ ਆਪਣੇ ਘਰ ਆ ਵੜੀ। ਉਸਨੂੰ ਲੱਗ ਰਿਹਾ ਸੀ ਜਿਵੇਂ ਅੱਜ ਉਹ ਥੱਕ ਗਈ ਹੋਵੇ। ਉਸਨੂੰ ਲੱਗਦਾ ਸੀ ਕਿ ਜਿਵੇਂ ਅੱਜ ਉਸਨੂੰ ਸ਼ਮਕਾਂ ਦੀ ਮਾਰ ਪਈ ਹੋਵੇ ਅਤੇ ਉਸਦਾ ਅੰਗ ਅੰਗ ਦਰਦ ਕਰ ਰਿਹਾ ਹੋਵੇ। ਉਹ ਕਮਰੇ ਵਿੱਚ ਜਾ ਕੇ ਮੰਜੇ ਉੱਤੇ ਮੋਢੇ ਮੂੰਹ ਡਿੱਗ ਪਈ, ਆਪਣੇ ਪਛਤਾਵੇ ਦੀਆਂ ਹੁਬਕੀਆਂ ਭਰਦੀ ਨੂੰ ਪਤਾ ਹੀ ਨਾ ਲੱਗਾ ਕਿ ਉਸਨੂੰ ਕਦੋਂ ਨੀਂਦ ਆ ਗਈ। ਉਹ ਕਮਰੇ ਵਿੱਚ ਜਾ ਕੇ ਮੰਜੇ ਉੱਤੇ ਮੋਢੇ ਮੂੰਹ ਡਿੱਗ ਪਈ, ਆਪਣੇ ਪਛਤਾਵੇ ਦੀਆਂ ਹੁਬਕੀਆਂ ਭਰਦੀ ਨੂੰ ਪਤਾ ਨਹੀਂ ਲੱਗਾ ਕਿ ਉਸਨੂੰ ਕਦੋਂ ਨੀਂਦ ਆ ਗਈ। ਦੋਸਤੋ, ਇਸ ਕਹਾਣੀ ਦਾ ਪਾਰਟ ਚੌਥਾ ਅਸੀਂ ਫੇਰ ਸੁਣਾਂਗੇ।